मैं थोड़ा अपना अमरजीत सिंह मोनू जी। मैं तुहानू पता पिछले कई दिनों तो जिहड़ा किसानां दा जिहड़ा संघर्ष चल रहा, कितें रेलां रोकियां जा रही, कितें टोल प्लाजा जिहड़े फ्री किए जा रहे हैं, अज उस दे चलदे ही आंगणवाड़ी वर्कर आ जिहड़े वह भी किसानां दे हक दे विच आ, जिहड़ा अज फलोर जी टी रोड के उत्तर आई ने उन्होंने आंगणवाड़ी वर्करा ने जिहड़ा फलोर तो जलंधर बाईपास आ जिहड़ा लुधियाणे तो सीधा जलंधर नूं बाईपास जांदा उस दे उत्ते जिहड़ा अज बैठ के उन्होंने धरना प्रदर्शन आ जिहड़ा जारी कर दिता। फलोर दे विच आंगणवाड़ी वर्करा ने किसानां दे हक दे विच बहुत वड्डा जिहड़ा इत्थे धरना प्रदर्शन किया। हुण असीं तुहानूं इत्थे दीआं जिहड़ियां लाइव तस्वीरां उह वी दिखा रहे हैं, इन्हां नाल गल्लबात करदे आ, इन्हां नूं पुछदे आ की मसला सारा जिहड़ा अज तुहानूं आंगणवाड़ी वर्करां नूं जिहड़ा रोड ते उतरना पै गया। साढ़े नाल CPIM दे जिहड़े कार्यकर्ता मास्टर पुरशोत्तम जी वह भी साढ़े नाल मौजूद आ, असीं उन्हां नूं भी पुछदे आ, उन्हां नूं भी अज जिहड़ा असीं इन्हां ने आंगणवाड़ी वर्करां दे नाल जिहड़ा मोंडे नाल मोंडा ला के इन्हां ने भी शिकायत की है चक्का जाम दे विच। पहले दिन तो ही जिहड़ा देखा जा रहा जिहड़े कामरेडां दी पार्टी आ वह किसानां दे हक दे विच पहलां तो ही खड़ी हुई है, इन्हां नाल गल्लबात करदे आ, इन्हां दा की कहना। सत श्री अकाल सर जी। सत श्री अकाल जी। पहलां तां सर असीं इह जानना चाहुंदे आ अज जिद्दां ਤੁਸੀਂ ਨੈਸ਼ਨਲ ਹਾਈਵੇ ਤੇ ਚੱਕਾ ਜਾਮ ਕੀਤਾ ਸੀਗਾ ਜਿਹੜਾ ਜਲੰਧਰ ਤੋਂ ਲੁਧਿਆਣਾ ਨੂੰ ਜਾਂਦਾ, ਉੱਤੇ ਆਂਗਣਵਾੜੀ ਵਰਕਰਾਂ ਦੇ ਨਾਲ ਤੁਸੀਂ ਚੱਕਾ ਜਾਮ ਕੀਤਾ ਸੀ, ਮੇਨ ਅੱਜ ਜਿਹੜਾ ਆਂਗਣਵਾੜੀ ਵਰਕਰਾਂ ਨਾਲ ਲੈ ਕੇ ਚੱਕਾ ਜਾਮ ਕਰਨ ਦੀ ਨੌਬਤ ਕੀ ਆਈ ਸਰ? ਦੇਖੋ ਇਸ ਤਰ੍ਹਾਂ ਤੁਸੀਂ ਇਹ ਜਾਣਦੇ ਆ ਲਗਭਗ 20-25 ਦਿਨ ਤੋਂ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ, ਖੇਤੀ ਸੰਬੰਧੀ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਮੋਦੀ ਨੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਵੱਖ-ਵੱਖ ਪਲੇਟਫਾਰਮਾਂ ਤੋਂ ਕੀਤਾ ਜਾ ਰਿਹਾ। ਅੱਜ ਜਿਹੜੀ ਆਂਗਣਵਾੜੀ ਵਰਕਰ ਯੂਨੀਅਨ ਜਾਂ ਮੁਲਾਜ਼ਮ ਯੂਨੀਅਨ ਪੰਜਾਬ ਆ ਉਹਨਾਂ ਦੇ ਫੈਸਲੇ ਅਨੁਸਾਰ GT ਰੋਡ ਜਾਮ ਕਰਨ ਦਾ ਫੈਸਲਾ ਸੀ ਕਿਸਾਨਾਂ ਦੇ ਸੰਘਰਸ਼ ਦੇ ਸਮਰਥਨ ਵਿੱਚ। ਇਹ ਜੋ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਸਮਰਥਨ ਦਿੱਤਾ ਕਿਸਾਨ ਸੰਘਰਸ਼ ਦਾ, ਉਸੇ ਕਰਕੇ ਕੱਲ੍ਹ ਅਮਰਿੰਦਰ ਸਿੰਘ ਨੂੰ ਵਿਧਾਨ ਸਭਾ ਦੇ ਅੰਦਰ ਉਹਨਾਂ ਤਿੰਨਾਂ ਕਾਨੂੰਨਾਂ ਦੇ ਵਿਰੋਧ ਵਿੱਚ ਇੱਥੇ ਕਾਨੂੰਨ ਜਿਹੜੇ ਉਹਦੇ ਹੱਕ ਵਿੱਚ ਜਾਂਦੇ ਆ ਲੋਕਾਂ ਦੇ ਉਹ ਪਾਸ ਕਰਨੇ ਪਏ ਆ। ਉਹ ਕਾਨੂੰਨ ਕੀ ਆ, MSP ਜਿਹੜਾ ਆ, ਜਿਹੜਾ MSP ਤੋਂ ਘੱਟ ਕਣਕ ਖਰੀਦੇਗਾ ਉਹਨੂੰ ਜਾਂ ਝੋਨਾ ਖਰੀਦੇਗਾ ਉਹਨੂੰ 3 ਸਾਲ ਦੀ ਜੇਲ੍ਹ ਹੋਏਗੀ। ਜਿਹੜੀ ਠੇਕਾ ਪ੍ਰਣਾਲੀ ਸ਼ੁਰੂ ਕੀਤੀ ਮੋਦੀ ਨੇ ਵੀ ਕੰਪਨੀਆਂ ਠੇਕੇ 'ਤੇ ਲੈ ਕੇ ਖੇਤ ਖਰੀਦਣਗੀਆਂ, ਉਹਦਾ ਵੀ ਕਾਨੂੰਨ ਬਣਾਤਾ ਵੀ ਕੋਈ ਠੇਕੇ 'ਤੇ ਕਿਸਾਨ ਜਿਹੜਾ ਉਹ ਕਣਕ ਝੋਨਾ ਕਿਸੇ ਕੰਪਨੀ ਦੇ ਕਹੇ 'ਤੇ ਨਹੀਂ ਵੇਚੇਗਾ। ਇੱਕ ਗੱਲ, ਤੀਸਰਾ ਕਾਨੂੰਨ ਜਿਹੜਾ ਆ ਉਹ ਜ਼ਰੂਰੀ ਵਸਤਾਂ ਦਾ ਆ, ਜ਼ਰੂਰੀ ਵਸਤਾਂ ਜਿਹੜੀਆਂ ਉਹ ਬਹੁਤ ਜ਼ਰੂਰੀ ਆ ਆਮ ਲੋਕਾਂ ਲਈ, ਕੰਜ਼ਿਊਮਰ ਲਈ, ਜਿਹੜੇ ਲੋਕ ਖੇਤੀ ਨਹੀਂ ਕਰਦੇ ਉਹ ਖਰੀਦ ਕੇ ਖਾਂਦੇ ਆ, ਗਰੀਬ ਲੋਕ ਖਾਂਦੇ ਆ, ਉਹਦੇ ਲਈ ਵੀ ਇੱਕ ਕਾਨੂੰਨ ਜਿਹੜਾ ਆ ਉਹ ਜ਼ਰੂਰ ਬਣਨਾ ਚਾਹੀਦਾ ਸੀ। ਵੀ ਕਾਨੂੰਨ ਦੇ ਅਧੀਨ ਜਿੱਦਾਂ ਪਹਿਲਾਂ 14 ਚੀਜ਼ਾਂ ਲੋਕਾਂ ਨੂੰ ਡੀਪੂਆਂ ਤੋਂ ਮਿਲਦੀਆਂ ਸੀ ਸਸਤੀਆਂ, ਉਹ ਸਸਤੇ ਭਾਅ ਦੀਆਂ ਚੀਜ਼ਾਂ ਜੇ ਸਰਕਾਰ ਪ੍ਰੋਵਾਈਡ ਕਰੇ ਤਾਂ ਜਿਹੜੇ ਲੋਕ ਕਾਰਪੋਰੇਟ ਸੈਕਟਰ ਜਿਹੜਾ ਹਮਲਾ ਕਰਨਾ ਚਾਹੁੰਦਾ ਖੇਤੀ ਜਨਸਾ 'ਤੇ ਉਹਦੇ ਵਿੱਚ ਕੁਝ ਨਾ ਕੁਝ ਦਬਾਅ ਬਣ ਸਕਦਾ, ਵੀ ਉਹ ਕੰਪਨੀਆਂ ਜਿਹੜੀਆਂ ਆਪਣੇ ਆਪ ਹੀ ਪਿੱਛੇ ਹਟ ਸਕਦੀਆਂ। ਮੋਦੀ ਨੂੰ ਮਜਬੂਰ ਹੋ ਕੇ ਇਹਨਾਂ ਕਾਨੂੰਨਾਂ ਵਿਰੁੱਧ ਸੋਚਣਾ ਪਏਗਾ। ਸਾਰੇ ਭਾਰਤ ਦੇਸ਼ ਦੇ ਅੰਦਰ ਇਹ ਮੂਵਮੈਂਟ ਹੋਰ ਤੇਜ਼ ਹੋ ਕੇ ਉੱਭਰੇਗੀ, ਕਿਉਂਕਿ ਇਹ ਜਿਹੜੀ ਇੱਕ ਕਿਸਮ ਦੀ ਆਜ਼ਾਦੀ ਦੀ ਦੂਜੀ ਲੜਾਈ ਆ। ਜਿਹੜੀ ਆਜ਼ਾਦੀ ਦੀ ਲੜਾਈ ਸਾਨੂੰ 1947 'ਚ ਆਜ਼ਾਦੀ ਮਿਲ ਗਈ ਸੀ, ਆਰਥਿਕ ਆਜ਼ਾਦੀ ਨਹੀਂ ਮਿਲੀ ਸੀ ਲੋਕਾਂ ਨੂੰ, ਸਮਾਜਿਕ ਆਜ਼ਾਦੀ ਨਹੀਂ ਮਿਲੀ ਸੀ, ਉਹਦਾ ਇਹ ਪ੍ਰਤੀਕਰਮ ਆ ਵੀ ਉਹ ਲੜਾਈ ਜਿਹੜੀ ਆ ਉਹ ਲੜੀ ਜਾਏਗੀ। ਆਰਥਿਕ ਆਜ਼ਾਦੀ ਪ੍ਰਾਪਤ ਕਰਨ ਲਈ, ਸਮਾਨਤਾ ਲਈ, ਜਮਹੂਰੀਅਤ ਲਈ, ਲੋਕਾਂ ਨੂੰ ਆਪਣਾ ਰਹਿਣ ਸਹਿਣ ਉੱਚਾ ਕਰਨ ਲਈ, ਇਹਨਾਂ ਚੋਰਾਂ ਨੂੰ ਦੜਾਉਣ ਲਈ ਜਿਹੜੇ ਲੁੱਟਣ ਲਈ ਬਾਹਰੋਂ ਆ ਰਹੇ ਅਤੇ ਅੰਦਰੋਂ ਪੂੰਜੀਪਤੀ ਇਕੱਠੇ ਹੋ ਕੇ ਖੇਤੀ 'ਤੇ ਹਮਲਾ ਕਰ ਰਹੇ ਆ, ਇਹਨਾਂ ਨੂੰ ਜ਼ਰੂਰ ਦੜਾਇਆ ਜਾਏਗਾ। ਹਿੰਦੁਸਤਾਨ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਅਤੇ ਹੋਰ ਮਿਹਨਤੀ ਲੋਕ ਜਿਹੜੇ ਆ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਲਾਉਣ। ਅੱਛਾ, ਇੱਕ ਚੀਜ਼ ਹੋਰ ਜੀ, ਜਿੱਦਾਂ ਤੁਸੀਂ ਜਾਣਦੇ ਹੀ ਹੋਣੇ ਆ, ਕੱਲ੍ਹ ਜਿਹੜਾ ਕੈਪਟਨ ਅਮਰਿੰਦਰ ਸਿੰਘ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ, ਹਾਂਜੀ, ਉਹਦੇ ਬਾਰੇ ਤੁਹਾਨੂੰ ਕੀ ਕਹਿਣਾ, ਕੀ ਕਿਸ ਨਜ਼ਰੀਏ ਨਾਲ ਉਹਨੂੰ ਦੇਖਦੇ ਆ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਬਹੁਤ ਜ਼ੋਰਾਂ ਸ਼ੋਰਾਂ 'ਤੇ ਆ, ਕਾਂਗਰਸੀਆਂ ਵੱਲੋਂ ਲੱਡੂ ਵੀ ਵੰਡੇ ਜਾ ਰਹੇ ਆ, ਸਭ ਕੁਝ ਵੰਡਿਆ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ, ਉਹਨੂੰ ਕਿਸ ਨਜ਼ਰੀਏ ਨਾਲ ਉਹਨਾਂ ਕੇਂਦਰ ਸਰਕਾਰ ਨੂੰ ਕੋਈ ਫਰਕ ਪਵੇਗਾ? ਤੁਹਾਡੇ ਇਸ ਸਵਾਲ ਦਾ ਜਵਾਬ ਵੈਸੇ ਮੈਂ ਪਹਿਲਾਂ ਵੀ ਦਿੱਤਾ, ਹੁਣ ਹੋਰ ਕਲੀਅਰ ਕਰਦਾ ਵੀ ਜਿਹੜਾ MSP 'ਤੇ ਜਿਹੜਾ ਨਹੀਂ ਖਰੀਦੂਗਾ ਉਹਨੂੰ ਉਹਨਾਂ ਨੇ ਕਿਹਾ ਵੀ 3 ਸਾਲ ਦੀ ਜੇਲ੍ਹ ਕਰਾਂਗੇ। ਅਜੇ ਵੈਸੇ ਉਹ ਕਾਨੂੰਨ ਬਣਿਆ ਨਹੀਂ, ਅਜੇ ਗਵਰਨਰ ਕੋਲ ਵੀ ਜਾਣਾ, ਗਵਰਨਰ ਕੀ ਕਹਿੰਦਾ, ਕਿਉਂਕਿ ਉਹ ਤਾਂ BJP ਦਾ ਆਦਮੀ ਬਿਠਾ ਲਿਆ ਹੋਇਆ, ਅਜੇ ਕਾਨੂੰਨ ਬਣਿਆ ਨਹੀਂ। ਇਹ ਠੀਕ ਆ ਵੀ ਵਿਧਾਨ ਸਭਾ ਨੇ ਜਿਹੜਾ ਮਤਾ ਆ ਉਹ ਸਰਬਸੰਮਤੀ ਨਾਲ ਪਾਸ ਕਰ ਦਿੱਤਾ, ਉਹਦੇ 'ਚ ਆਮ ਆਦਮੀ ਪਾਰਟੀ, ਉਹਦੇ 'ਚ ਅਕਾਲੀ ਦਲ, ਪਰ BJP ਜਿਹੜੀ ਆ ਉਹਦੇ 'ਚੋਂ ਬਾਹਰ ਰਹੀ ਆ। 114 MLA ਜਿਹੜੇ ਆ
ਉਹਦਾ ਸਮਰਥਨ ਕਰਦੇ ਆ ਪਰ ਉਹਦੇ ਨਾਲ ਇਹ ਚੰਗੀ ਗੱਲ ਸੀ ਮੈਂ ਐਡ ਕਰਨਾ ਚਾਹੁੰਦਾ ਉਹ ਗੱਲ ਵੀ ਜੇ ਐਮਐਸਪੀ ਦੇ ਨਾਲ ਨਾਲ ਇਹ ਵੀ ਕਹਿ ਦਿੱਤਾ ਜਾਂਦਾ ਵੀ ਜਿਹੜੀਆਂ ਖਰੀਦ ਏਜੰਸੀਆਂ ਆ ਉਹ ਸਰਕਾਰੀ ਏਜੰਸੀਆਂ ਅਸੀਂ ਮੰਡੀਆਂ ਵਿੱਚ ਭੇਜਾਂਗੇ ਇਹ ਗੱਲ ਮੈਨੂੰ ਲੱਗਦਾ ਵੀ ਕਾਨੂੰਨ ਵਿੱਚ ਜਾਂ ਜਿਹੜਾ ਮਤਾ ਪਾਸ ਕੀਤਾ ਉਹਦੇ 'ਚ ਨਹੀਂ ਹੋਏਗੀ ਕੱਲ੍ਹ ਪਾਸ ਹੋਇਆ ਕਰਕੇ ਜਿਵੇਂ ਪ੍ਰੋਪਰਲੀ ਉਹਦੀ ਸਟੱਡੀ ਵੀ ਨਹੀਂ ਕਰ ਸਕਿਆ ਜੇ ਇਹ ਕਿਹਾ ਹੋਵੇ ਵੀ ਸਰਕਾਰੀ ਏਜੰਸੀਆਂ ਮੰਡੀ 'ਚੋਂ ਖਰੀਦ ਕਰਨਗੀਆਂ ਤਾਂ ਬਹੁਤ ਵੱਡੀ ਜਿੱਤ ਆ ਕਿਸਾਨ ਸੰਘਰਸ਼ ਦੀ ਪੰਜਾਬ ਦੇ ਵਿੱਚ ਅਤੇ ਇਹਨੂੰ ਹਿੰਦੁਸਤਾਨ ਦੇ ਵਿੱਚ ਲੈ ਕੇ ਜਾਣ ਲਈ ਬਹੁਤ ਵੱਡੀ ਅਸੀਂ ਪਹਿਲਾਂ ਵੀ ਆਪਣੇ ਫਰੰਟ ਤੋਂ ਕਿਸਾਨਾਂ ਦੇ MSP ਲਈ 14 ਤਰੀਕ ਨੂੰ ਹੁਣੇ 1 ਅਕਤੂਬਰ ਨੂੰ ਬਹੁਤ ਵੱਡੇ ਮੁਜ਼ਾਹਰੇ ਕਰ ਹਟੇ ਆ ਵੀ MSP ਜਿਹੜਾ ਆ ਉਹ ਕਿਸਾਨ ਦਾ ਅਧਿਕਾਰ ਹੈ ਅਤੇ ਉਹ ਇਹਨੇ ਸਰਕਾਰ ਨੇ ਦੇਣ ਦੀ ਕੋਸ਼ਿਸ਼ ਕੀਤੀ ਆ ਚੰਗੀ ਗੱਲ ਹੈ ਜੇ ਉਹ ਕਾਨੂੰਨ ਬਣ ਜਾਵੇ ਅਤੇ ਇੱਕ ਜਿਹੜਾ ਕਾਨੂੰਨ ਹੈਗਾ ਜ਼ਰੂਰੀ ਵਸਤਾਂ ਦਾ ਜ਼ਰੂਰੀ ਵਸਤਾਂ ਦੇ ਕਾਨੂੰਨ ਬਾਰੇ ਇਹ ਮੈਂ ਕਹਿਣਾ ਚਾਹੁੰਦਾ ਵੀ ਮੋਦੀ ਸਰਕਾਰ ਨੂੰ ਕੱਲ੍ਹ ਉਹ ਵੀ ਪਾਸ ਕਰ ਦੇਣਾ ਚਾਹੀਦਾ ਸੀ ਜਿਹੜਾ ਪਹਿਲਾਂ ਗਰੀਬ ਲੋਕਾਂ ਨੂੰ ਮਜ਼ਦੂਰਾਂ ਨੂੰ ਜਿਹੜੇ ਮੁੱਲ ਲੈ ਕੇ ਅਨਾਜ ਜਾਂ ਹੋਰ ਖਾਣ ਵਾਲੀਆਂ ਵਸਤਾਂ ਨਹੀਂ ਖਾ ਸਕਦੇ ਉਹਨਾਂ 'ਤੇ ਵੀ ਚਾਹੀਦਾ ਸੀ ਵੀ ਅਸੀਂ ਸਰਕਾਰੀ ਸਸਤੇ ਭਾਅ ਦੇ ਡੀਪੂ ਖੋਲ੍ਹਾਂਗੇ ਤਾਂ ਕਿ ਇਹਨਾਂ ਕੰਪਨੀਆਂ 'ਤੇ ਅਤੇ ਮੋਦੀ ਸਰਕਾਰ 'ਤੇ ਦਬਾਅ ਬਣੇ ਵੀ ਇਹ ਬਿਜ਼ਨਸ ਜਿਹੜਾ ਅਸੀਂ ਜਿੱਤਣਾ ਚਾਹੁੰਦੇ ਸੀ ਉਹ ਸਰਕਾਰ ਨੇ ਉਹਨੂੰ ਰੋਕ ਲਾਈ ਆ ਇਹ ਜ਼ਰੂਰੀ ਸੀਗਾ ਵੀ ਜਿਹੜੀਆਂ ਜਿਸ ਤਰ੍ਹਾਂ ਅੱਜ ਕੱਲ੍ਹ ਗੰਢਿਆਂ ਦਾ ਭਾਅ ਜਿਹੜਾ ਉਹ 40 ਰੁਪਏ ਹੋ ਗਿਆ ਆਲੂਆਂ ਦਾ ਭਾਅ ਪਿਆਜ਼ 50 ਰੁਪਈਏ ਹੋ ਗਿਆ 50 ਰੁਪਈਏ ਪਿਆਜ਼ ਜਾਂ ਆਲੂ ਲੈ ਕੇ ਕਿਹੜਾ ਗਰੀਬ ਆਦਮੀ ਖਾ ਸਕਦਾ ਗਰੀਬ ਆਦਮੀ ਪਹਿਲਾਂ 10 ਰੁਪਏ ਦੇ ਆਲੂ ਲੈ ਕੇ 5-4 ਰੁਪਏ ਦੇ ਪਿਆਜ਼ ਲੈ ਕੇ ਆਪਣਾ ਦਾਲ ਸਬਜ਼ੀ ਬਣਾਉਂਦਾ ਸੀ ਪਰ ਹੁਣ ਵੱਡੀ ਮੁਸ਼ਕਲ ਇਹ ਹੈਗੀ ਲੋਕ ਗੱਲਾਂ ਕਰ ਰਹੇ ਪਿੰਡਾਂ ਵਿੱਚ ਵੀ ਹੁਣ ਤਾਂ ਸਾਡੇ ਲਈ ਖਾਣ ਲਈ ਕੁਝ ਨਹੀਂ ਰਿਹਾ ਇਹ ਜਿਹੜੇ ਤਿੰਨੇ ਹੀ ਕਾਨੂੰਨ ਆ ਮੋਦੀ ਦੇ ਇਹ ਦੇਸ਼ ਨੂੰ ਤਬਾਹੀ ਵੱਲ ਲੈ ਕੇ ਜਾਣਗੇ ਇੱਕ ਆਸਰਾ ਦਿੱਤਾ ਆ ਪੰਜਾਬ ਸਰਕਾਰ ਨੇ ਮਤਾ ਪਾਸ ਕਰਕੇ ਜਿਹੜਾ ਲੋਕਾਂ ਨੂੰ ਇਸ ਸੰਘਰਸ਼ ਵਿੱਚ ਸਮਰਥਨ ਵੀ ਦੇ ਰਿਹਾ ਅਤੇ ਉਹਦੇ ਵਿੱਚ ਕੁਝ ਅਮੈਂਡਮੈਂਟਸ ਕਰਨ ਲਈ ਵੀ ਲੋਕ ਮੰਗ ਕਰਨਗੇ ਵੀ ਜਿਹੜਾ ਸਰਕਾਰ ਨੇ ਕੀਤਾ ਅਤੇ ਮੋਦੀ ਸਰਕਾਰ ਵੀ ਇਹ 'ਤੇ ਵਿਚਾਰ ਕਰ ਰਹੀ ਹੈ ਅਤੇ ਬੜੇ ਖਤਰਨਾਕ ਸਿੱਟੇ ਵੀ ਕੋਈ ਨਾ ਕੋਈ ਸਾਹਮਣੇ ਆ ਸਕਦੇ ਆ ਜੇ ਉਹਨਾਂ ਨੇ ਨਾ ਮੰਨਿਆ ਅਤੇ ਸੰਘਰਸ਼ ਹੋਰ ਤਿੱਖਾ ਕੀਤਾ ਇਹ ਸਨ ਸਾਡੇ ਨਾਲ ਕਾਮਰੇਡ ਜੀ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਇਹਨਾਂ ਨੇ ਜੋ ਵੀ ਹੈ ਸਾਨੂੰ ਦੱਸਿਆ ਇਹਨਾਂ ਨੇ ਨਾਲ ਹੀ ਕੁਐਸਚਨ ਕਰਨ ਤੋਂ ਪਹਿਲਾਂ ਹੀ ਇਹ ਦੱਸ ਦਿੱਤਾ ਅਗਰ ਜੇ ਮੋਦੀ ਸਰਕਾਰ ਇਸ ਬਿੱਲ ਨੂੰ ਨਹੀਂ ਮੰਨਦੀ ਹੈ ਤਾਂ ਇਹਨਾਂ ਵੱਲੋਂ ਜਿਹੜਾ ਸੰਘਰਸ਼ ਆ ਕਿਸਾਨਾਂ ਦੇ ਨਾਲ ਮੁੰਡੇ ਨਾਲ ਮੁੰਡਾ ਲਾ ਕੇ ਹੋਰ ਤਿੱਖਾ ਅਤੇ ਤੇਜ਼ ਕੀਤਾ ਜਾਵੇਗਾ ਮੈਂ ਫਲੋਰ ਤੋਂ ਕੈਮਰਾਮੈਨ ਬੈਂਟੀ ਕਲੇਅਰ ਦੇ ਨਾਲ ਅਮਰਜੀਤ ਸਿੰਘ